हाँ जी मित्रों, की हाल चाल ने? आई होप तुसी सारे ठीक ठाक होवोगे। तो मरी नगरां दे तां लोड चकना वा, अज लोड वैसे मिलिया होया मैनू। लोड चक के आपां घरे चले जाना, घरे फिर अज रुकूंगा। अज कहण दा मतलब दिन सारा रुकूंगा, रात नूं तुरना, क्योंकि मैं जिहड़ा लोड लैके जाना इह रात नूं लाउणा स्पेन, 1 बजे रात नूं, है ना। तो चलिया मैं करूनिया, उत्थे स्नो होंदी है। देखो जे तो मैं कोशिश करूँगा, जे तो दिने दिने पहुँच गया तो वीडियो बनावांगे आप उत्थे, नहीं जे रात नूं पहुँच होया फिर कोई हल नहीं है। तो पहला तो हुण मैं खाना खा के आउना इत्थे मरीनिया ग्रांदे। तो जाते हुए रास्ते दे विच्चों एक चीज़ भी लेनी है, क्योंकि रास्ते दे विच एक पैंदी है शॉप जिथों मिलता ट्रकां दा समान, उत्थों आपां एक चीज़ चकनी है। बहुत दिनों की मेरी ट्राई चल रही है उत्थे जाण दी, ते उतों आप चीज़ वो थोड़े ना भी शेयर करांगे की लैके जाना है ना। रेस्टोरेंट तो मरीनिया ग्रांदे बहुत वधिया रेस्टोरेंट आ। खाना हो गया अपना, तो रेस्टोरेंट बहुत वधिया सी, खाना बहुत वधिया सी। ट्रक चेक कर लो खड़ा, इन्हां कोले पार्किंग भी है इत्थे ट्रक लाउण नूं। मैनूं पता नहीं सीगा इत्थे, मैं कई वारी सुत्ता परे सड़क ते ही ला के, पता नहीं सीगा भी आह रेस्टोरेंट इत्थे ही आ। मैं नैट ते देखिया फिर चेक करके। हाँ जी, तो आपां लै के आए चीज़ चुल्हा लै के आंदा, तो ये इहनूं आपां करदे आं फिटिंग वगैरह, करदे आं इहदी चला के देखदे आं किदां चलदा वा। तो नाल ही आपां समान समून सारा रेडी करता, खाना खूना बनाउण नूं, विच कॉफी बनाउण नूं, सारा कुछ है ना। तो इहनूं आपां हुण करदे आं रेडी, करदे आं फिटिंग फुटिंग दा। दो सिलेंडर ने इहदे नाल ਇਹਨੂੰ ਖੋਲ ਲੈਣਾ। ਜੈਸਲੀਨ ਲਾਰ ਗਈ ਸੁਬੇਬੇ, ਇਹ ਜਦੋਂ ਆਪਾਂ ਖੋਲ ਜਾਂਦਾ ਨਾ, ਇਹਦਾ ਜਿਹੜੀ ਆਹ ਚੀਜ਼ ਆ, ਆਹ ਚੀਜ਼ ਨੂੰ ਆਪਾਂ ਨੂੰ ਕਨੈਕਟ ਕਰਨਾ। ਬੇਬੇ ਅੰਧਕਾ ਤੂੰ ਅੰਧਕਾ, ਫੀ ਕਾਕੀ ਨੂੰ ਕੰਮ, ਫੀ ਕਾਕੀ ਨੂੰ ਕੰਮ, ਇਹ ਬਰਿੰਕਾ ਕੰਮ ਕਰ ਛੱਤਾ ਬਾਈ। ਹੁਣ ਆਪਾਂ ਕੀ ਕਰਨਾ, ਇੱਥੇ ਤੁਹਾਨੂੰ ਫੀਟਿੰਗ ਕਰਕੇ ਦਿਖਾਉਣਾ ਇਹਦੀ। ਨੋ ਸ਼ੋਰਾ ਬੇਬੇ, ਆਹ ਜਗ੍ਹਾ 'ਤੇ ਫੀਟਿੰਗ ਕਰਨੀ ਹੈ। ਵੈਸੇ ਇਹਦੇ ਨਾਲ ਆਉਂਦਾ ਇੱਕ ਪੇਪਰ ਜਿਹਾ ਵੀ ਕਿੱਦਾਂ ਫਿਟਿੰਗ ਕਰਨੀ ਆ। ਆਹ ਸਹੀ ਤਰੀਕਾ ਵਾ, ਇਹਦੇ 'ਚ ਲੋਕ ਹੁੰਦਾ, ਲੋਕ ਨੂੰ ਆਪਾਂ ਇੱਦਾਂ ਉੱਪਰ ਨੂੰ ਚੱਕ ਕੇ ਇਹਦੇ ਵਿੱਚ ਫਿੱਟ ਕਰਨਾ ਹੁੰਦਾ ਨਾ ਇਹਨੂੰ, ਸਿਲੰਡਰ ਨੂੰ। ਅਤੇ ਆਹ ਚੱਕੋ, ਆਪਾਂ ਕਰਦੇ ਹਾਂ ਫੀਟਿੰਗ, ਆਹ ਉਹਦੇ ਵਿੱਚ ਪਾ ਲੈਣਾ। ਆਹ ਜਿਹੜੀ ਕੱਟ ਵਾਲੀ ਜਗ੍ਹਾ ਵਾ, ਕੱਟ ਵਾਲੀ ਜਗ੍ਹਾ ਨੂੰ ਇੱਥੇ ਹੋਣਾ ਚਾਹੀਦਾ ਤੁਹਾਡਾ, ਹੈ ਨਾ। ਕੱਟ ਵਾਲੀ ਜਗ੍ਹਾ ਜਮ੍ਹਾਂ ਇਹਦੇ 'ਤੇ ਆ ਜਾਣੀ ਆ, ਇੱਥੇ ਆਪਣੀ ਆਹ ਫਿੱਟ ਹੋ ਗਈ। ਇਹਨੂੰ ਇਹ ਹੋ ਗਿਆ ਲੋਕ। ਜੈਸਲੀਨ ਸਹੀ ਤਾਂ ਬੇਬੇ। ਹਾਂਜੀ, ਅਤੇ ਇਹ ਆਪਣਾ ਹੋ ਗਿਆ, ਹੁਣ ਇੱਥੇ ਧਰ ਲੈਂਦੇ ਹਾਂ ਇਹਨੂੰ, ਤਾਂ ਕਿ ਤੁਹਾਨੂੰ ਦੇਖਣ ਦੇ ਪਏ। ਵੋਲਵੋ ਦੇ ਵਿੱਚ ਆਹ ਚੀਜ਼ ਮੈਨੂੰ ਬਹੁਤ ਵਧੀਆ ਲੱਗਦੀ, ਜਗ੍ਹਾ ਬਹੁਤ ਆ। ਅਤੇ ਉਸ ਤੋਂ ਬਾਅਦ ਆਹ ਅਨਲੋਕ ਅਤੇ ਲੋਕ ਆ, ਅਤੇ ਉਸ ਤੋਂ ਬਾਅਦ ਇਹਨੂੰ ਪਤਾ ਕੀ ਕਰਨਾ, ਆਪਾਂ ਇੱਥੋਂ ਇਹਨੂੰ ਲੋਕ ਕਰ ਦੇਣਾ। ਹੁਣ ਇਹ ਜਿਹੜਾ ਆਪਣਾ ਸਿਲੰਡਰ ਆ, ਇਹ ਔਨ ਹੋ ਗਿਆ ਹੈ ਨਾ। ਅਤੇ ਹੁਣ ਇਹਦਾ ਕੀ ਕਰਨਾ, ਆਹ ਦੇਖੋ ਆਹ ਚੱਲ ਪਿਆ, ਠੀਕ ਹੈ ਨਾ, ਸਿਲੰਡਰ ਚੱਲ ਪਿਆ। ਸ਼ਾਇਦ ਤੁਹਾਨੂੰ ਧੁੱਪ ਦੇ ਕਰਕੇ ਨਹੀਂ ਦਿਖ ਰਿਹਾ ਹੋਣਾ ਯਾਰ, ਕੁਛ ਮੈਨੂੰ ਲੱਗਦਾ ਨਹੀਂ, ਪਰ ਚੱਲ ਰਿਹਾ ਵਾ ਇਹ, ਹੈ ਨਾ। ਅਤੇ ਇਹਨੂੰ ਇੱਦਾਂ ਹੀ ਆਪਾਂ ਬੰਦ ਕਰ ਲੈਣਾ, ਜਿੱਦਾਂ ਇੱਦਾਂ ਘਟਾ ਵਧਾ ਸਕਦੇ ਹੋ, ਇੱਥੇ ਤੁਸੀਂ ਔਫ ਕਰ ਦੇਣਾ। ਪਰ ਇਹਦਾ ਇੱਕ ਇੰਨੀ ਕੁ ਚੀਜ਼ ਦਾ ਧਿਆਨ ਰੱਖਣਾ ਪੈਂਦਾ, ਜਦੋਂ ਇਹਨੂੰ ਆਪਾਂ ਨਹੀਂ ਵਰਤਣਾ ਤਾਂ ਇਹਨੂੰ ਉੱਪਰ ਚੱਕ ਦੇਣਾ। ਇਹਦੇ ਨਾਲ ਕੀ ਹੋ ਜੂਗਾ, ਜਿਹੜਾ ਆਪਣਾ ਸਿਲੰਡਰ ਆ ਇਹ ਬੈਕ ਹੋ ਜੂਗਾ। ਮੇਰੇ ਨਾਲ ਦਾ ਮੁੰਡਾ ਸੀ ਕਲਤਾ ਵਾਲਾ, ਹਾਂਜੀ ਪਹੁੰਚ ਗਿਆ ਮੈਂ ਕਰੂਈਆਂ, ਕਰੂਈਆਂ ਦੇ ਕੋਲ ਹੀ ਆ, 40 ਕੁ ਮਿੰਟ ਰਹਿ ਗਿਆ, ਸਨੋਹ ਦੇਖ ਲਓ ਪਈ ਹੋਈ ਆ। ਮੈਨੂੰ ਵੈਸੇ ਇੱਦਾਂ ਸੀਗਾ, ਮੈਂ ਕਿਹਾ ਰਸਤੇ ਦੇ ਵਿੱਚ ਪੈਂਦੀ ਹੋਣੀ ਆ, ਮੌਸਮ ਖਰਾਬ ਵੀ ਦੱਸਿਆ ਹੋਇਆ ਸੀਗਾ ਉਹਨਾਂ ਨੇ। ਮੈਂ ਕਿਹਾ ਵੀ ਰਸਤਾ ਖੁੱਲ੍ਹਾ ਹੋਵੇ ਤਾਂ ਚੰਗਾ ਹੀ ਆ, ਪਰ ਰਸਤਾ ਖੁੱਲ੍ਹਾ ਹੁਣ ਇਸ ਟਾਈਮ ਪੈ ਨਹੀਂ ਰਹੀ, ਅਤੇ ਉੱਤੋਂ ਆਸਮਾਨ ਵੀ ਸਾਫ਼ ਆ, ਤਾਂ ਹਲੇ ਕਾਫ਼ੀ ਆ।
मैं कोशिश पूरी की थी सी कि भी दिन दे विच आवां तां वीडियो बनावां, पर चलो कल नूं सही, कल नूं आपां इत्थे ही आं। वीडियो आपां जारी ही रखनी है, वीडियो नाल दी नाल ही बनी जाऊगी। ਮਗਰ ਦੀ ਮੈਂ ਲੰਘ ਕੇ ਆਇਆ ਉੱਥੇ ਜ਼ਿਆਦਾ ਹੈਵੀ ਸੀਗੀ ਅਤੇ ਉੱਥੇ ਟਰੱਕ ਤਿਲਕੀ ਜਿਹਾ ਜਾਂਦਾ ਸੀਗਾ, ਮੈਂ ਵੀਡੀਓ ਬਣੀ ਨਹੀਂ। ਉੱਥੇ ਹੈ ਵੀ ਦਿਨ ਜਿਹਾ ਹੀ ਸੀਗਾ ਹਾਲੇ, ਅਤੇ ਖੜਨ ਨੂੰ ਮੈਨੂੰ ਜਗ੍ਹਾ ਨਹੀਂ ਮਿਲੀ ਹੈਗੀ ਕਿਤੇ। ਅਸਲ ਮੇਰਾ ਗਲਤੀ ਹੋ ਗਈ, ਅੱਜ ਮੈਂ ਥੋੜ੍ਹਾ ਜਿਹਾ ਟਾਈਮ ਲੇਟ ਤੁਰਿਆ ਯਾਰ ਉੱਥੇ ਪੁਰਤਗਾਲ ਤੋਂ। ਹਾਂਜੀ, ਤਾਂ ਮੈਂ ਰੁਕਿਆ ਸੀਗਾ ਬਿਆਨਾ ਦੇ ਕਸਟੇਲੋ ਆ ਗਿਆ, ਮੈਂ ਸਪੇਨ ਤੋਂ ਵਾਪਸ ਆ ਗਿਆ ਕਿਉਂਕਿ ਲੋਡ ਮੈਨੂੰ ਮਿਲਿਆ ਨਹੀਂ ਉੱਥੋਂ, ਅਤੇ ਉਹ ਟਰਾਂਸਪੋਰਟ ਨੇ ਵਾਪਸੀ ਭੇਜਤਾ ਹੈ ਨਾ। ਮੈਂ ਤਾਂ ਸੋਚਿਆ ਸੀਗਾ, ਮੈਂ ਕਿਹਾ ਵੀ ਗਾਹਾਂ ਲਿਆ ਉਹਨੂੰ ਭੇਜਣਗੇ ਸ਼ਾਇਦ, ਪਰ ਨਹੀਂ, ਗਾਹਾਂ ਭੇਜਿਆ ਨਹੀਂ ਹੈਗਾ। ਅਤੇ ਤੁਸੀਂ ਖੁੱਲ੍ਹਾ ਦੇਖ ਹੀ ਲਿਆ ਹੈ ਨਾ, ਮੈਂ ਵੀਡੀਓ ਬਣਾਈ ਸੀਗੀ ਉਹਦੀ, ਕਿੱਦਾਂ ਉਹਨੂੰ ਲਾਉਂਦੇ ਆ ਸਿਲੰਡਰ ਵਗੈਰਾ, ਅਤੇ ਹੁਣ ਆਪਾਂ ਇਹਨੂੰ ਵਰਤਾਂਗੇ ਪਹਿਲੀ ਵਾਰੀ, ਕਿੱਦਾਂ ਇਹ ਵਰਤਣਾ ਅਤੇ ਇਹਨੂੰ ਵਰਤ ਕੇ ਇਹਦੇ 'ਤੇ ਆਪਾਂ ਖਾਣਾ ਆਪਾਂ ਕਰਾਂਗੇ ਗਰਮ। ਆਹ ਮੇਰਾ ਸਿਲੰਡਰ ਦੇਖ ਲਓ, ਤੁਸੀਂ ਬਾਹਰ ਹੀ ਰੱਖਿਆ ਹੁੰਦਾ ਕੱਢ ਕੇ, ਕਿਉਂਕਿ ਇਹ ਥੋੜ੍ਹਾ ਜਿਹਾ ਡੇਂਜਰ ਆ। ਜੇ ਇਹਨੂੰ ਆਪਾਂ ਲਾ ਕੇ ਰੱਖਦੇ ਹਾਂ ਤਾਂ ਥੋੜ੍ਹਾ ਜਿਹਾ ਕਈ ਵਾਰੀ ਖਰਾਬੀ ਕਰ ਸਕਦਾ, ਇਹ ਫਟ ਸਕਦਾ ਹੁੰਦਾ। ਇਹਨੂੰ ਆਪਾਂ ਇੱਕ ਰੱਖ ਲੈਣਾ ਚੁੱਲ੍ਹੇ ਨੂੰ, ਚੁੱਲ੍ਹੇ ਨੂੰ ਰੱਖ ਕੇ ਸਿਲੰਡਰ ਜਿਹਾ ਲਾ ਦਈਏ। ਲਓ ਜੀ, ਸਿਲੰਡਰ ਆਪਣਾ ਗਿਆ ਅਲੱਗ, ਭਾਂਡੇ ਭੁੰਡੇ ਪੂਰੇ ਤਿਆਰ ਕਰਕੇ ਲੈ ਕੇ ਆਇਆ ਹੈ ਨਾ। ਅਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਪਾ ਦੇਵਾਂ, ਇੱਕ ਆਪਾਂ ਨੂੰ ਚਾਹੀਦਾ ਗੱਠਾ ਨਾਲ ਪਿਆਜ਼ ਆ ਜਿਹੜਾ ਉਹ ਵਿੱਚ ਪਾਉਣਾ। ਮੇਰੇ ਕੋਲ ਕੀ ਆ, ਖਾਣਾ ਬਣਿਆ ਹੋਇਆ ਪੁਰਤਗੇਸੀ ਖਾਣਾ, ਇਹ ਬੱਕਾ ਲਾਓ ਮੱਛੀ ਆ, ਇਹ ਇੱਕ ਮੱਛੀ ਕਿੱਦਾਂ ਬਣਾਈ ਹੋਈ ਹੈ, ਵਿੱਚ ਉਹਦੇ ਪਾਏ ਹੋਇਆ ਓਲੀਵ ਓਇਲਸ, ਉਹ ਜਿਹੜੇ ਜਿਹਨਾਂ ਨੂੰ ਜੈਤੂਨਾ ਕਹਿ ਦਿੰਦੇ ਆ ਇੱਥੇ, ਉਹ ਪਾਏ ਹੋਏ ਨੇ, ਅਤੇ ਮੱਛੀ ਹੋ ਗਈ, ਅਤੇ ਵਿੱਚ ਆਲੂ ਨੇ, ਵਿੱਚ ਗਾਜਰਾਂ ਨੇ, ਮਿਕਸ ਜਿਹਾ ਵਾ ਇੱਦਾਂ ਦਾ ਕੁਛ। ਪੁਰਤਗਾਲ ਦੀ ਕਾਫੀ ਮਸ਼ਹੂਰ ਖਾਣਾ ਮੰਨਿਆ ਜਾਂਦਾ ਇਹਨੂੰ, ਜਿਹੜਾ ਆਪਣਾ ਹੈਗਾ ਇਹ ਬਕਲਾਓ। ਆ ਗਿਆ ਜੀ ਆਪਣਾ ਗੱਠਾ, ਵਿੱਚ ਥੋੜਾ ਜਿਹਾ ਇੱਕ ਲਸਣ ਵੀ ਪਾ ਲਾਂਗੇ।
ਵੈਸੇ ਤਾਂ ਮੇਰੇ ਕੋਲ ਪਲੇਟ ਵਗੈਰਾ ਵੀ ਹੈਗੀ ਆ ਪਰ ਆਪਾਂ ਇਹਦੇ ਵਿੱਚ ਹੀ ਖਾ ਲੈਣਾ ਕਿਉਂਕਿ ਜਿੰਨੇ ਭਾਂਡੇ ਗੰਦੇ ਕਰਾਂਗੇ ਓਨੇ ਹੀ ਫਿਰ ਇੱਥੇ ਧੋਣੇ ਪੈਣੇ ਆ ਇਸ ਕਰਕੇ ਆਪਾਂ ਇਹਦੇ ਵਿੱਚ ਹੀ ਨਿਬੇੜ ਦੇਣਾ ਕੰਮ ਮੇਰਾ ਜਿਹੜਾ ਪਹਿਲਾਂ ਇਰਾਦਾ ਸੀਗਾ ਉਹ ਸੀਗਾ ਮਾਈਕ੍ਰੋਵੇਵ ਲਾਉਣ ਦਾ ਇਹਦੇ ਵਿੱਚ ਜਾਂ ਮਾਈਕ੍ਰੋਵੇਵ ਜਾਂ ਫੋੜ ਨੂੰ ਲਾਉਣ ਦਾ ਪਰ ਉਹਦੇ ਵਿੱਚ ਇੰਨਾ ਕਾ ਵੀ ਮਾਈਕ੍ਰੋਵੇਵ ਦੇ ਵਿੱਚ ਆਪਾਂ ਨਾ ਤਾਂ ਕੋਈ ਹੋਰ ਚੀਜ਼ ਬਣਾ ਸਕਦੇ ਹਾਂ ਜਿੱਦਾਂ ਇਹਦੇ 'ਤੇ ਹੁਣ ਕੁਛ ਵੀ ਬਣਾ ਸਕਦਾ ਮੈਂ ਅਤੇ ਉਹਦੇ 'ਤੇ ਤਾਂ ਸਿਰਫ ਗਰਮੀ ਕਰ ਸਕਦਾ ਸੀਗਾ ਅਤੇ ਇਸੇ ਕਰਕੇ ਫਿਰ ਮੈਂ ਚੁੱਲ੍ਹੇ ਵਾਲੇ ਸਿਸਟਮ ਰੱਖਿਆ ਇਹਦਾ ਥੋੜ੍ਹਾ ਜਿਹਾ ਕੋਰ ਕਰਨਾ ਹੁਣ ਆਲੇ ਦੁਆਲੇ ਨਾ ਗੱਤਾ ਲਾ ਲੈਣਾ ਇੱਕ ਜਿਹੜੇ ਛਿੱਟੇ ਨਾ ਬਹਿਣ ਵਾਲੇ ਦਾਣੇ ਨੂੰ ਬਾਹਰ ਦਾ ਖਾਣਾ ਮੈਨੂੰ ਮੈਂ ਬਹੁਤ ਖਾਂਦਾ ਸੀਗਾ ਰੈਸਟੋਰੈਂਟਾਂ ਦੇ ਵਿੱਚ ਤੁਰਿਆ ਫਿਰੀ ਜਾਂਦਾ ਰਹਿੰਦਾ ਸੀਗਾ ਅਤੇ ਹੁਣ ਘਰੋਂ ਬਣਾ ਕੇ ਲਿਆਈਦਾ ਘਰੋਂ ਬਣਾ ਕੇ ਲਿਆ ਕੇ ਇੱਥੇ ਗਰਮ ਕਰ ਲਈਦਾ ਨਾਲੇ ਘਰ ਦਾ ਖਾਣਾ ਘਰ ਦਾ ਹੀ ਹੁੰਦਾ ਬਾਹਰ ਦਾ ਹੀ ਹੁੰਦਾ ਜਿੰਨਾ ਮਰਜ਼ੀ ਵਧੀਆ ਹੋਵੇ ਬਾਹਰ ਦਾ ਖਰਾਬੀ ਕਰਦਾ ਯਾਰ ਖਾਣਾ ਲਓ ਜੀ ਇੰਨੇ ਨਾਲ ਆਪਣਾ ਖਾਣਾ ਜਿਹੜਾ ਗਰਮ ਹੋ ਗਿਆ ਮੈਨੂੰ ਨਾ ਇੱਕ ਤੁਸੀਂ ਕਮੈਂਟ ਕਰਕੇ ਜ਼ਰੂਰ ਕਮੈਂਟ ਜ਼ਰੂਰ ਕਰਿਓ ਵੀਡੀਓ 'ਤੇ ਵੀਡੀਓ ਦੇ ਵਿੱਚ ਇਸ ਦੇ ਵਿੱਚ ਜੇ ਤੁਸੀਂ ਵੀਡੀਓ ਦੇਖਣੀ ਚਾਹੁੰਦੇ ਹੋ ਵੀ ਮੈਂ ਟਰੈਕਿੰਗ ਦੀ ਜਿਹੜੀ ਲਾਈਫ ਆ ਕਿੱਦਾਂ ਕਿੱਦਾਂ ਅਸੀਂ ਵਿੱਚ ਦਿਨ ਕੱਟਦੇ ਹਾਂ ਅਤੇ ਕਿੱਦਾਂ ਖਾਣਾ ਕੀ ਸਿਸਟਮ ਹੁੰਦਾ ਹੈ ਨਾ ਕੀ ਮਤਲਬ ਜਿਹੜਾ ਫੇਸ ਕਰਨਾ ਪੈਂਦਾ ਟਰੈਕਿੰਗ ਦੇ ਵਿੱਚ ਜੇ ਉਹਦੇ ਰਿਲੇਟਿਵ ਤੁਸੀਂ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਫਿਰ ਆਪਾਂ ਅਗਲੇ ਹਫ਼ਤੇ ਨਾ ਇਸੇ 'ਤੇ ਵੀਡੀਓ ਬਣਾਵਾਂਗੇ ਵੀ ਜਿਹੜਾ ਅੰਦਰ ਦਾ ਜਿਹੜਾ ਆਪਣੇ ਖਾਣ ਪੀਣ ਦਾ ਸਿਸਟਮ ਆ ਜਾਂ ਨਹਾਉਣ ਧੋਣ ਦਾ ਜਿਹੜਾ ਉਹ ਸਿਸਟਮ ਕਿੱਦਾਂ ਦਾ ਹੈ ਨਾ ਉਸ ਦੇ ਰਿਲੇਟਿਵ ਵੀਡੀਓ ਬਣਾਵਾਂਗੇ ਖਾਣਾ ਆਪਣਾ ਹੋ ਗਿਆ ਰੈਡੀ ਹੁਣ ਬਸ ਆਪਾਂ ਖਾ ਲੈਣਾ ਪਲੇਟ ਪਲੂਟ 'ਚ ਤਾਂ ਮੈਂ ਪਾਉਂਦਾ ਨਹੀਂ ਇੱਦਾਂ ਹੀ ਚੱਕ ਲੈਣਾ ਚਲੋ ਤਾਂ ਵੀਡੀਓ ਇੱਥੋਂ ਮੈਂ ਸ਼ਾਇਦ ਬੰਦ ਕਰ ਦੇਵਾਂ ਜਾਂ ਕੰਟੀਨਿਊ ਰੱਖ ਲਵਾਂ ਦੇਖਦੇ ਹਾਂ ਕਿ ਕੀ ਚੱਲਦਾ